ਰੱਬ ਸੁਣ ਲਈ ਨੀ ਤੇ ਹੁਣ ਨੂੰ ਟਰੱਕ ਪਲਟਾ ਦੇਣਾ ਸੀ। ਅੱਧੀ ਦੁਨੀਆ ਫਿਰਿਆ ਦੱਸ ਕਿੱਥੇ ਜਾਵਾਂ ਨਹੀਂ, ਪਹਿਲਾਂ ਸੱਤ ਸੰਗ ਲਾਵਾਂ ਕਿ ਮੈਂ ਸ਼ੋ ਲਾਵਾਂ ਨਹੀਂ। ਵੱਡ ਟੁੱਕ ਮਿੱਤਰਾਂ ਦੀ ਰਵੇ ਚੱਲਦੀ, ਅੱਜ ਪਹਿਲੀ ਵਾਰੀ ਕਿਸੇ ਨਾਲ ਅੱਖਾਂ ਲੜੀਆਂ। ਤੂੰ ਕੱਚੀ ਗਲੀਆਂ ਨੂੰ ਲੈ ਕੇ ਬੈਠੀ ਹਾਂ, ਇੱਥੇ ਤਾਰੇ ਤੋੜ ਦਿੱਤੇ ਆ ਅੰਬਰਸਰੀਆਂ। ਜਿਹੜੇ ਸਾਨੂੰ ਡਿੱਗਦੇ ਨੂੰ ਵੇਖਣਾ ਚਾਹੁੰਦੇ ਨੇ, ਬਸ ਉਹਨਾਂ ਪੱਲੇ ਕੱਲੀਆਂ ਉਡੀਕਾਂ ਰਹਿਣੀਆਂ। ਏਦਾਂ ਕਿਸੇ ਨੇ ਸਿਖਾਉਣਾ ਨਾ ਹੀ ਕਿਸੇ ਨੇ ਪੜਾਉਣਾ ਤੈਨੂੰ, ਜਿਹੜੀਆਂ ਟਿਊਸ਼ਨਾਂ ਨੇ ਮੈਂ ਦੇਣੀਆਂ। ਏਦਾਂ ਕਿਸੇ ਨੇ